ਸਰਦੀ ਦੇ ਕੁਝ ਰੋਗਾਂ ਤੋਂ ਅਸੀਂ ਸਾਰੇ ਹੀ ਪਰੇਸ਼ਾਨ ਹੁੰਦੇ ਹਾਂ, ਜਿਵੇਂ ਕਿ ਖੰਘ, ਜ਼ੁਕਾਮ, ਠੰਡ ਲੱਗਣਾ, ਕਮਜ਼ੋਰੀ ਮਹਿਸੂਸ ਹੋਣਾ ਤੇ ਬਹੁਤ ਜ਼ਿਆਦਾ ਦਰਦ ਹੋਣਾ ਤੇ ਸਿਰ ਦੇ ਵਿੱਚ ਵੀ ਦਰਦ ਰਹਿਣਾ। ਆਓ ਸਾਰਿਆਂ ਦਾ ਇੱਕੋ ਹੀ ਉਪਾਅ ਕਰਦੇ ਹਾਂ ਤੇ ਬਹੁਤ ਹੀ ਆਸਾਨ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਗਗਨਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ ਪੰਜਾਬੀ ਆਯੁਰਵੈਦਿਕ ਰਸੋਈ। ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਅੱਗੇ ਵੀ ਠੰਡ ਪਏਗੀ। ਇਸੇ ਕਰਕੇ ਅੱਜ ਅਸੀਂ ਬਹੁਤ ਹੀ ਚੰਗੀ ਰੈਸਿਪੀ ਤਿਆਰ ਕਰਾਂਗੇ। ਬਹੁਤ ਸੌਖੀ ਹੈ, ਇਸ ਨੂੰ ਤੁਸੀਂ ਸਟੋਰ ਕਰ ਸਕਦੇ ਹੋ ਤੇ ਅਗਲੇ ਵੀ 25 ਦਿਨਾਂ ਦੀ ਠੰਡ ਦੇ ਵਿੱਚ ਇਸ ਦੀ ਵਰਤੋਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਆਓ ਸ਼ੁਰੂਆਤ ਕਰਦੇ ਹਾਂ। ਇਸ ਰੈਸਿਪੀ ਦੇ ਲਈ ਅਸੀਂ ਖਸਖਸ ਦੀ ਵਰਤੋਂ ਕਰਾਂਗੇ। ਖਸਖਸ ਇੱਥੇ ਮੈਂ 30 ਗ੍ਰਾਮ ਲਈ ਹੈ। ਅਗਲਾ ਜਿਹੜਾ ਇੰਗਰੀਡੀਐਂਟ ਹੈ ਉਹ ਹੈ ਗੋਂਦ। ਇਹ ਜਿਹੜੀ ਗੋਂਦ ਹੈ ਇਹ ਮੈਂ 50 ਗ੍ਰਾਮ ਲਈ ਹੈ। ਇਹ ਗੋਂਦ ਕਤੀਰਾ ਨਹੀਂ ਹੈ, ਉਸ ਤੋਂ ਬਿਲਕੁਲ ਵੱਖਰੀ ਹੈ। ਇਹ ਉਹ ਗੋਂਦ ਹੈ ਜਿਹਨੂੰ ਅਸੀਂ ਪੰਜੀਰੀ ਦੇ ਵਿੱਚ ਪਾਉਂਦੇ ਹਾਂ ਤੇ ਪੰਸਾਰੀ ਤੋਂ ਆਮ ਹੀ ਮਿਲ ਜਾਂਦੀ ਹੈ। ਅਗਲੀ ਸਮੱਗਰੀ ਅਸੀਂ ਨਾਰੀਅਲ ਲਿਆ ਹੈ। ਇੱਕ ਸੁੱਕਾ ਨਾਰੀਅਲ ਹੈ, ਲਗਭਗ 120 ਗ੍ਰਾਮ ਇਸ ਦਾ ਵਜ਼ਨ ਹੈ ਤੇ ਡਰਾਈ ਫਰੂਟਸ ਲਏ ਹਨ ਜਿਸ ਦੇ ਵਿੱਚ ਕਾਜੂ, ਬਦਾਮ, ਅਖਰੋਟ ਹਨ ਤੇ ਇਹ ਲਗਭਗ 100 ਗ੍ਰਾਮ ਹੈ। ਇਸ ਰੈਸਿਪੀ ਦੇ ਵਿੱਚ ਅਸੀਂ ਕੁਝ ਕੁ ਦਾਣੇ ਕਾਲੀ ਮਿਰਚ ਦੇ ਤੇ 3 ਤੋਂ 4 ਛੋਟੀਆਂ ਹਰੀਆਂ ਇਲਾਇਚੀਆਂ ਵੀ ਪਾਵਾਂਗੇ। ਇਹ ਸਾਡੀ ਮੁੱਖ ਸਮੱਗਰੀ ਹੋ ਗਈ ਹੈ। ਤੁਸੀਂ ਇੱਕ ਵਾਰ ਮੁੜ ਤੋਂ ਚੰਗੀ ਤਰ੍ਹਾਂ ਨਜ਼ਰ ਮਾਰ ਸਕਦੇ ਹੋ। ਫਿਰ ਅਸੀਂ ਆਪਣੀ ਵਿਧੀ ਦੀ ਸ਼ੁਰੂਆਤ ਕਰਦੇ ਹਾਂ। ਬਹੁਤ ਆਸਾਨ ਹੈ ਇਸ ਨੂੰ ਬਣਾਉਣਾ। ਅਸੀਂ ਇੱਕ ਗ੍ਰਾਈਂਡਰ ਲੈ ਲੈਣਾ ਹੈ ਤੇ ਉਸ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਇਕੱਠਾ ਹੀ ਪਾ ਕੇ ਪੀਸਣਾ ਹੈ। ਅਸੀਂ ਹੌਲੀ-ਹੌਲੀ ਮਿਕਸੀ ਨੂੰ ਵਿੱਚੋਂ ਚਲਾਵਾਂਗੇ, ਬੰਦ ਕਰਾਂਗੇ। ਇਸ ਤਰੀਕੇ ਅਸੀਂ ਰਗੜਾਂਗੇ ਤਾਂ ਇਸ ਦਾ ਬਰੀਕ ਦਰਦਰਾ ਜਿਹਾ ਪਾਊਡਰ ਤਿਆਰ ਹੋ ਜਾਏਗਾ। ਜੇ ਕੁੱਟਾਂਗੇ ਤਾਂ ਓਨਾ ਦਰਦਰਾ ਨਹੀਂ ਹੋਏਗਾ। ਇਸ ਤਰ੍ਹਾਂ ਲੈਣਾ ਥੋੜਾ ਔਖਾ ਹੋ ਜਾਂਦਾ ਹੈ, ਇਸ ਕਰਕੇ ਗ੍ਰਾਈਂਡਰ ਦੀ ਵਰਤੋਂ ਕਰਕੇ ਅਸੀਂ ਇਸ ਨੂੰ ਸਹੀ ਤਰੀਕੇ ਨਾਲ ਬਣਾ ਸਕਦੇ ਹਾਂ। ਹੁਣ ਜਿਹੜੀਆਂ ਕਾਲੀਆਂ ਮਿਰਚਾਂ ਲੈਣੀਆਂ ਹਨ ਉਹ ਮੈਂ ਇੱਥੇ 8 ਤੋਂ 10 ਪਾ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਥੋੜੀਆਂ ਜ਼ਿਆਦਾ ਜਾਂ ਘੱਟ ਕਰ ਸਕਦੇ ਹੋ। ਜੇ ਤੁਹਾਨੂੰ ਚੰਗੀਆਂ ਲੱਗਦੀਆਂ ਹਨ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਜੇ ਗਰਮੀ ਦੀ ਦਿੱਕਤ ਜ਼ਿਆਦਾ ਹੈ ਤਾਂ ਤੁਸੀਂ ਥੋੜੀਆਂ ਹੀ ਕਾਲੀਆਂ ਮਿਰਚਾਂ ਇਸ ਦੇ ਅੰਦਰ ਪਾਉਣਾ। ਜਿਹੜੀ ਇਲਾਇਚੀ ਅਸੀਂ ਲੈ ਰਹੇ ਹਾਂ ਇਸ ਦੇ ਅਸੀਂ ਦਾਣੇ ਕੱਢ ਲੈਣੇ ਹਨ। ਛਿਲਕਾ ਅਸੀਂ ਇਸ ਦੇ ਅੰਦਰ ਨਹੀਂ ਪਾਵਾਂਗੇ। ਛਿਲਕੇ ਨਾਲ ਦਿੱਕਤ ਇਹ ਹੁੰਦੀ ਹੈ ਕਿ ਉਹ ਕਈ ਵਾਰ ਚੰਗੀ ਤਰ੍ਹਾਂ ਰਗੜਿਆ ਨਹੀਂ ਜਾਂਦਾ ਤੇ ਫਿਰ ਜਦੋਂ ਮੂੰਹ 'ਚ ਆਉਂਦਾ ਹੈ ਤਾਂ ਔਖਾ ਕਰਦਾ ਹੈ। ਬੱਚਿਆਂ ਲਈ ਬਹੁਤ ਪਰੇਸ਼ਾਨੀ ਹੋ ਜਾਂਦੀ ਹੈ, ਇਸ ਕਰਕੇ ਅਸੀਂ ਛਿਲਕਾ ਉਤਾਰ ਹੀ ਦਿਆਂਗੇ। ਕਾਲੀ ਮਿਰਚ ਤੇ ਇਲਾਇਚੀ ਪਾਉਣ ਦੇ ਨਾਲ ਸਾਡੀ ਜਿਹੜੀ ਰੈਸਿਪੀ ਹੈ ਬਹੁਤ ਵਧੀਆ ਹਾਜ਼ਮੇਦਾਰ ਬਣਦੀ ਹੈ। ਕਾਲੀ ਮਿਰਚ ਤੇ ਇਲਾਇਚੀ ਦੋਨੋਂ ਹੀ ਮੈਟਾਬੋਲਿਜ਼ਮ ਨੂੰ ਬੂਸਟ ਕਰਦੀਆਂ ਹਨ, ਅਗਨੀ ਨੂੰ ਤੇਜ਼ ਕਰਦੀਆਂ ਹਨ। ਸਾਈਨਸ ਜਾਂ ਪੁਰਾਣਾ ਜ਼ੁਕਾਮ ਹੋਵੇ, ਬਲਗਮ ਹੋਵੇ, ਕਫ ਰਹਿੰਦੀ ਹੋਵੇ, ਉਸ ਦੇ ਵਿੱਚ ਵੀ ਇਹ ਬਹੁਤ ਫਾਇਦਾ ਕਰਦੀਆਂ ਹਨ। ਸਰਦੀ ਦੇ ਹਰ ਰੋਗ ਦੀ ਇੱਕ ਹੋਰ ਖਾਸ ਦਵਾਈ ਹੈ, ਉਹ ਹੈ ਹਲਦੀ ਤੇ ਇਸੇ ਕਰਕੇ 1 ਚਮਚ ਭਰ ਕੇ ਅਸੀਂ ਇਸ ਪੂਰੀ ਰੈਸਿਪੀ ਦੇ ਵਿੱਚ ਹਲਦੀ ਦਾ ਵੀ ਪਾ ਰਹੇ ਹਾਂ। ਇਸ ਤੋਂ ਬਾਅਦ ਅਸੀਂ ਇੱਕ ਬਹੁਤ ਹੀ ਛੋਟਾ ਜਿਹਾ ਟੁਕੜਾ ਸੁੰਡ ਦਾ ਲਿਆ ਹੈ। ਇਸ ਨੂੰ ਅਸੀਂ ਕੁੱਟ ਲਵਾਂਗੇ ਤੇ ਕੁੱਟ ਕੇ ਇਸ ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕਰਾਂਗੇ ਕਿਉਂਕਿ ਅਸੀਂ ਸਟੋਰ ਕਰਨਾ ਹੈ। ਵੈਸੇ ਸਰਦੀ ਦੇ ਵਿੱਚ ਸਾਨੂੰ ਤਾਜ਼ੀ ਅਦਰਕ, ਹਲਦੀ ਦੋਨੋਂ ਚੀਜ਼ਾਂ ਮਿਲ ਜਾਂਦੀਆਂ ਹਨ, ਪਰ ਜੇ ਨਾ ਮਿਲਣ ਤਾਂ ਇਸ ਤਰੀਕੇ ਅਸੀਂ ਵਰਤੋਂ ਕਰ ਸਕਦੇ ਹਾਂ ਤੇ ਸਟੋਰ ਕਰਨਾ ਹੈ ਤਾਂ ਸੁੱਕਾ ਹੀ ਲੈਣਾ ਪਏਗਾ। ਹੁਣ ਬਸ ਅਸੀਂ ਇਸ ਨੂੰ ਗ੍ਰਾਈਂਡ ਕਰ ਲੈਣਾ ਹੈ। ਬਹੁਤ ਹੀ ਚੰਗਾ ਦਰਦਰਾ ਜਿਹਾ ਪਾਊਡਰ ਤਿਆਰ ਹੋ ਗਿਆ। ਇਸ ਤੋਂ ਜ਼ਿਆਦਾ ਬਰੀਕ ਵੀ ਕਰ ਸਕਦੇ ਹੋ, ਪਰ ਇੰਨਾ ਬਰੀਕ ਠੀਕ ਲੱਗਦਾ ਹੈ ਕਿਉਂਕਿ ਮੂੰਹ ਦੇ ਵਿੱਚ ਥੋੜਾ ਡਰਾਈ ਫਰੂਟਸ ਦਾ ਜਿਹੜਾ ਕਰੰਚ ਹੈ ਉਹ ਆਉਂਦਾ ਹੈ ਤਾਂ ਚੰਗਾ ਲੱਗਦਾ ਹੈ। ਪਰ ਜੇ ਕਿਸੇ ਨੂੰ ਲੱਗਦਾ ਹੈ ਕਿ ਸਾਨੂੰ ਇੰਨਾ ਦਰਦਰਾ ਵੀ ਪਸੰਦ ਨਹੀਂ ਤਾਂ ਤੁਸੀਂ ਇਸ ਨੂੰ ਹੋਰ ਬਰੀਕ ਕਰ ਸਕਦੇ ਹੋ। ਇਸ ਨੂੰ ਮੈਂ ਇੱਕ ਬਰਤਨ ਦੇ ਵਿੱਚ ਬਾਹਰ ਕੱਢ ਰਹੀ ਹਾਂ। ਜਦੋਂ ਵੀ ਤੁਸੀਂ ਇਸ ਨੂੰ ਸਟੋਰ ਕਰਨਾ ਹੈ ਤਾਂ ਕਿਸੇ ਵੀ ਚੰਗੇ 에ਅਰ ਟਾਈਟ ਕੰਟੇਨਰ ਦੇ ਵਿੱਚ ਇਸ ਨੂੰ ਸਟੋਰ ਕਰ ਲੈਣਾ ਹੈ। ਇਹ 1 ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗਾ ਤੇ ਅਸੀਂ ਲਗਭਗ 1 ਮਹੀਨਾ ਹੀ ਇਸ ਤਰ੍ਹਾਂ ਦੀ ਚੀਜ਼ ਹੋਰ ਵਰਤ ਸਕਦੇ ਹਾਂ ਕਿਉਂਕਿ ਉਸ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਬਦਲ ਜਾਏਗਾ। ਫਿਰ ਅਸੀਂ ਇੰਨੀਆਂ ਗਰਮ ਚੀਜ਼ਾਂ ਜਿਹੜੀਆਂ ਹਨ ਉਹਨਾਂ ਦੀ ਵਰਤੋਂ ਨਹੀਂ ਕਰ ਸਕਦੇ। ਅੱਜ ਅਸੀਂ ਇਸ ਪਾਊਡਰ ਤੋਂ ਇੱਕ ਬਹੁਤ ਹੀ ਸਵਾਦਿਸ਼ਟ ਦੁੱਧ ਤਿਆਰ ਕਰਨਾ ਹੈ ਜਿਹੜਾ ਕਿ ਖਾਂਸੀ, ਜ਼ੁਕਾਮ, ਨਜ਼ਲਾ, ਜ਼ਿਆਦਾ ਸਰਦੀ ਦੇ ਲਈ ਬਹੁਤ ਚੰਗਾ ਹੈ ਤੇ ਜਿਨ੍ਹਾਂ ਦੇ ਅੰਦਰ ਕਮਜ਼ੋਰੀ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਤਾਕਤ ਦੇਣ ਵਾਲਾ ਹੈ ਤੇ ਨਾਲ ਹੀ ਨਾਲ ਜਿਨ੍ਹਾਂ ਦਾ ਸਿਰ ਦਰਦ ਰਹਿੰਦਾ ਹੈ, ਮਾਈਗ੍ਰੇਨ ਦੀ ਸ਼ਿਕਾਇਤ ਹੈ, ਉਹਨਾਂ ਲਈ ਵੀ ਬਹੁਤ ਫਾਇਦੇਮੰਦ ਹੈ। ਅਸੀਂ ਇੱਕ ਪੈਨ ਲੈ ਲਿਆ ਹੈ ਤੇ ਇਸ ਦੇ ਵਿੱਚ ਅਸੀਂ ਦੇਸੀ ਘੀ ਦੇ 2 ਤੋਂ 3 ਚਮਚ ਪਾ ਲਏ ਹਨ। ਜਿਵੇਂ ਹੀ ਘਿਓ ਮੈਲਟ ਹੋਏਗਾ ਅਸੀਂ ਇਸ ਦੇ ਵਿੱਚ ਵੇਸਣ ਵੀ ਭੁੰਨਣਾ ਹੈ। 2 ਚਮਚ ਵੇਸਣ ਦੇ ਅਸੀਂ ਇਸ ਦੇ ਵਿੱਚ ਭੁੰਨਾਂਗੇ। ਵੇਸਣ ਜਿਹੜਾ ਹੈ ਇਹ ਵੀ ਸਰੀਰ ਨੂੰ ਗਰਮੀ ਦਿੰਦਾ ਹੈ, ਨਾਲ ਹੀ ਜਿਨ੍ਹਾਂ ਨੂੰ ਬਹੁਤ ਪੁਰਾਣਾ ਜ਼ੁਕਾਮ ਰਹਿੰਦਾ ਹੈ ਉਹਨਾਂ ਲਈ ਵੀ ਬਹੁਤ ਵਧੀਆ ਰਹਿੰਦਾ ਹੈ। ਹੁਣ ਜੇ ਤੁਸੀਂ
ਹੌਸਟਲ 'ਚ ਬੱਚਿਆਂ ਨੂੰ ਇਹ ਬਣਾ ਕੇ ਭੇਜਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪ ਵੀ ਜੌਬ ਕਰਦੇ ਹੋ, ਤੁਹਾਨੂੰ ਬਿਲਕੁਲ ਵੀ ਸਮਾਂ ਨਹੀਂ ਹੁੰਦਾ, ਤਾਂ ਤੁਸੀਂ ਜਿਹੜਾ ਅਸੀਂ ਮਿਸ਼ਰਣ ਤਿਆਰ ਕੀਤਾ ਸੀ ਉਹਦੇ ਵਿੱਚ ਭੁੰਨੇ ਹੋਏ ਜਿਹੜੇ ਛੋਲੇ ਹਨ ਉਹ ਵੀ ਅੱਧਾ ਕੁ ਕਿਲੋ ਪਾਊਡਰ ਕਰਕੇ ਨਾਲ ਪਾ ਦਿਓ। ਫਿਰ ਸਾਨੂੰ ਇਸ ਤਰੀਕੇ ਵੇਸਣ ਭੁੰਨਣ ਦੀ ਲੋੜ ਨਹੀਂ, ਬਸ ਸਾਡਾ ਜਿਹੜਾ ਪਾਊਡਰ ਹੈ ਉਹ ਬਹੁਤ ਵਧੀਆ ਤਿਆਰ ਹੋ ਜਾਏਗਾ। ਅਸੀਂ ਇੱਕ ਬਾਕਸ ਦੇ ਵਿੱਚ ਉਹਨੂੰ ਬੰਦ ਕਰਕੇ ਰੱਖਣਾ ਹੈ। ਜਦੋਂ ਵੀ ਵਰਤਣਾ ਹੈ ਉਸ ਟਾਈਮ ਤੇ ਪੈਨ ਦੇ ਵਿੱਚ ਘੀ ਜ਼ਰੂਰ ਪਾ ਕੇ ਉਹਨੂੰ ਰੋਸਟ ਕਰਨਾ ਹੈ। ਕਾਰਨ ਇਹ ਹੈ ਕਿ ਜਿਹੜਾ ਡਰਾਈ ਫਰੂਟ ਹੈ ਉਹ ਵੀ ਅਸੀਂ ਰੋਸਟ ਕਰਦੇ ਹਾਂ ਤਾਂ ਸਹੀ ਰਹਿੰਦਾ ਸਰਦੀਆਂ ਦੇ ਵਿੱਚ, ਕਿਉਂਕਿ ਉਹ ਡਰਾਈ ਹੈ, ਉਹਨੂੰ ਘੀ ਮਿਲ ਜਾਂਦਾ ਤਾਂ ਉਹਦਾ ਜਿਹੜਾ ਰੁੱਖਾਪਨ ਹੈ ਉਹ ਖਤਮ ਹੋ ਜਾਂਦਾ ਹੈ। ਨਾਲ ਹੀ ਅਸੀਂ ਵਿੱਚ ਗੋਂਦ ਪਾਈ ਹੈ, ਖਸਖਸ ਪਾਈ ਹੈ, ਇਹਨਾਂ ਨੂੰ ਵੀ ਘੀ ਦੇ ਵਿੱਚ ਭੁੰਨਣਾ ਜ਼ਰੂਰੀ ਹੁੰਦਾ ਹੈ ਖਾਣ ਤੋਂ ਪਹਿਲਾਂ, ਇਸ ਕਰਕੇ ਇਹ ਬਹੁਤ ਜ਼ਰੂਰੀ ਹੈ। ਘੀ ਤਾਂ ਪਾ ਕੇ ਰੋਸਟ ਕਰਨਾ ਹੀ ਪਏਗਾ। ਵੇਸਣ ਜੇ ਤੁਸੀਂ ਤੁਰੰਤ ਤਾਜ਼ਾ ਭੁੰਨਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਤਾਜ਼ਾ ਭੁੰਨ ਸਕਦੇ ਹੋ, ਨਹੀਂ ਤਾਂ ਉਹਦੀ ਜਗ੍ਹਾ ਭੁੰਨੇ ਹੋਏ ਛੋਲੇ ਉਸੇ ਪਾਊਡਰ ਦੇ ਵਿੱਚ ਮਿਕਸ ਕਰ ਲਓ। ਵੇਸਣ ਹੈ ਜਾਂ ਫਿਰ ਭੁੰਨੇ ਹੋਏ ਛੋਲੇ ਹਨ, ਇਹਨਾਂ ਨੂੰ ਵੀ ਅਸੀਂ ਰੁੱਖਾ ਨਹੀਂ ਖਾ ਸਕਦੇ। ਜ਼ਿਆਦਾ ਰੁੱਖਾ ਅਸੀਂ ਬਹੁਤ ਜ਼ਿਆਦਾ ਖਾਂਦੇ ਜਾਵਾਂਗੇ ਤਾਂ ਪੇਟ ਦੇ ਵਿੱਚ ਵਾਤ ਦੋਸ਼ ਬਹੁਤ ਵੱਧ ਜਾਂਦਾ ਹੈ। ਇਸ ਦੇ ਨਾਲ ਕਬਜ਼, ਗੈਸ ਤੇ ਅਫਾਰਾ ਰਹਿਣਾ ਸ਼ੁਰੂ ਹੋ ਜਾਂਦਾ ਹੈ, ਪੇਟ ਖੁੱਲ ਕੇ ਸਾਫ਼ ਨਹੀਂ ਹੁੰਦਾ ਤੇ ਸਰੀਰ ਵਿੱਚ ਬਹੁਤ ਜ਼ਿਆਦਾ ਦਰਦਾਂ ਰਹਿਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਸ ਕਰਕੇ ਘੀ ਜਿਹੜਾ ਹੈ ਉਹ ਖਾਣਾ ਲਾਜ਼ਮੀ ਹੈ ਤੇ ਸਹੀ ਸਮੇਂ ਤੇ ਸਹੀ ਮਾਤਰਾ ਵਿੱਚ ਖਾਣਾ ਜ਼ਰੂਰੀ ਹੈ, ਇਸ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਰੈਸਿਪੀ ਬਹੁਤ ਹੀ ਬੈਲੈਂਸਡ ਹੈ, ਬਹੁਤ ਚੰਗੀ ਤਾਕਤਵਰ ਰੈਸਿਪੀ ਜਿਹੜੀ ਹੈ ਉਹ ਤਿਆਰ ਹੋ ਰਹੀ ਹੈ, ਕਿਉਂਕਿ ਇਸ ਦੇ ਅੰਦਰ ਬਹੁਤ ਵਧੀਆ ਅਸੀਂ ਅਮਾਉਂਟ ਦੇ ਵਿੱਚ ਡਰਾਈ ਫਰੂਟ ਪਾਇਆ ਹੈ। ਨਾਰੀਅਲ ਹੈ, ਬਦਾਮ ਹੈ, ਕਾਜੂ ਹੈ, ਅਖਰੋਟ ਹੈ। ਤਾਂ ਇਹ ਜਿਹੜਾ ਡਰਾਈ ਫਰੂਟ ਹੈ ਇਹ ਸਾਡੇ ਸਰੀਰ ਨੂੰ ਤਾਕਤ ਦਿੰਦਾ ਹੈ, ਸਕਿਨ ਲਈ, ਵਾਲਾਂ ਲਈ ਤੇ ਸਰੀਰ ਦੇ ਬਾਕੀ ਫੰਕਸ਼ਨਸ ਲਈ ਬਹੁਤ ਵਧੀਆ ਹੈ। ਜਿਹੜਾ ਪੋਸ਼ਨ ਸਾਨੂੰ ਸਾਡੀ ਰੋਟੀ ਤੋਂ ਜਾਂ ਭੋਜਨ ਤੋਂ ਨਹੀਂ ਮਿਲ ਪਾਉਂਦਾ, ਕੁਝ ਰਹਿ ਜਾਂਦਾ ਹੈ, ਤਾਂ ਉਹ ਜਿਹੜੇ ਐਸੈਂਸ਼ੀਅਲ ਨਿਊਟ੍ਰੀਐਂਟਸ ਨੇ ਉਹ ਸਾਨੂੰ ਡਰਾਈ ਫਰੂਟ ਤੋਂ ਮਿਲ ਜਾਂਦੇ ਹਨ। ਇਸ ਤੋਂ ਬਾਅਦ ਇਹਦੇ ਵਿੱਚ ਅਸੀਂ ਗੋਂਦ ਜਿਹੜੀ ਹੈ ਉਹ ਵੀ ਚੰਗੀ ਮਾਤਰਾ ਦੇ ਵਿੱਚ ਪਾਈ ਹੈ। ਗੋਂਦ ਜਿਹੜੀ ਹੈ ਇਹਦੇ ਅੰਦਰ ਕੈਲਸ਼ੀਅਮ ਹੁੰਦਾ ਹੈ, ਇਹ ਸੋਜਿਸ਼ ਜਿਹੜੀ ਹੈ ਸਰੀਰ ਦੀ ਉਹਨੂੰ ਘਟਾਉਂਦੀ ਹੈ, ਜੇ ਸਰੀਰ 'ਚ ਵਾਧੂ ਪਾਣੀ ਹੈ ਉਸ ਨੂੰ ਸੁਕਾਉਂਦੀ ਹੈ। ਇਸ ਕਰਕੇ ਜੋੜਾਂ ਦੇ ਦਰਦ ਲਈ ਤੇ ਕੈਲਸ਼ੀਅਮ ਦੀ ਜੇ ਕਮੀ ਵੀ ਹੋਵੇ ਤਾਂ ਵੀ ਗੋਂਦ ਜਿਹੜੀ ਹੈ ਬਹੁਤ ਵਧੀਆ ਰਹਿੰਦੀ ਹੈ। ਜੋੜਾਂ ਦੀ ਮਜ਼ਬੂਤੀ ਲਈ, ਜਿਨ੍ਹਾਂ ਦੀ ਕਮਰ ਦਰਦ ਰਹਿੰਦੀ ਹੈ ਉਹਨਾਂ ਲਈ ਬਹੁਤ ਵਧੀਆ ਹੈ। ਬਹੁਤ ਜ਼ਿਆਦਾ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਜਿਹੜਾ ਸਿਰ ਦਰਦ ਹੈ ਉਹ ਕਮਜ਼ੋਰੀ ਕਰਕੇ ਜਾਂ ਥਕਾਨ ਕਰਕੇ ਹੁੰਦਾ ਹੈ, ਤਾਂ ਇਸ ਕਰਕੇ ਵੀ ਸਿਰ ਦਰਦ ਦੇ ਵਿੱਚ ਇਹ ਜਿਹੜੀ ਰੈਸਿਪੀ ਹੈ ਬਹੁਤ ਕਾਮਯਾਬ ਹੈ। ਜਿਨ੍ਹਾਂ ਨੂੰ ਨਜ਼ਲਾ, ਜ਼ੁਕਾਮ ਰਹਿੰਦਾ ਹੈ ਜਾਂ ਸਾਹ ਦੀ ਦਿੱਕਤ ਰਹਿੰਦੀ ਹੈ, ਖਾਂਸੀ ਜ਼ੁਕਾਮ ਰਹਿੰਦਾ ਹੈ, ਇਹ ਵੀ ਬਹੁਤੀ ਵਾਰ ਲੋ ਇਮਿਊਨਿਟੀ ਕਰਕੇ ਹੁੰਦਾ ਹੈ, ਤਾਂ ਇਹ ਰੈਸਿਪੀ ਜਿਹੜੀ ਹੈ ਇਮਿਊਨਿਟੀ ਨੂੰ ਸਟਰੋਂਗ ਕਰਨ ਵਾਲੀ ਹੈ। ਇਸ ਕਰਕੇ ਇਸ ਦੀ ਵਰਤੋਂ ਉਸ ਲਈ ਵੀ ਕੀਤੀ ਜਾ ਸਕਦੀ ਹੈ। ਜਿਨ੍ਹਾਂ ਭੈਣਾਂ ਨੂੰ ਲਿਊਕੋਰੀਆ ਦੀ ਪ੍ਰੋਬਲਮ ਹੈ ਤੇ ਬਹੁਤ ਜ਼ਿਆਦਾ ਕਮਜ਼ੋਰੀ ਰਹਿੰਦੀ ਹੈ, ਖੂਨ ਪੈਂਦਾ ਹੈ, ਉਹਨਾਂ ਲਈ ਵੀ ਇਹ ਰੈਸਿਪੀ ਬਹੁਤ ਵਧੀਆ ਹੈ। ਜਿਹੜਾ ਸਾਡਾ ਵੇਸਣ ਸੀ ਬਹੁਤ ਵਧੀਆ ਤਰੀਕੇ ਨਾਲ ਭੁੰਨ ਗਿਆ, ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਮੈਂ 4 ਚਮਚ ਜਿਹੜਾ ਡਰਾਈ ਫਰੂਟ ਦਾ ਪਾਊਡਰ ਪਾ ਰਹੀ ਹਾਂ। 4 ਛੋਟੇ ਕੱਪ ਦੁੱਧ ਦਾ ਤਿਆਰ ਕਰਨ ਦੇ ਲਈ ਅਸੀਂ 4 ਚਮਚ ਪਾਊਡਰ ਦਾ ਇਸਤੇਮਾਲ ਕਰ ਰਹੇ ਹਾਂ। ਬਾਕੀ ਤੁਸੀਂ ਪਾਚਨ ਸ਼ਕਤੀ ਦੇ ਹਿਸਾਬ ਨਾਲ ਦੇਖ ਸਕਦੇ ਹੋ। ਕਈਆਂ ਦੀ ਪਾਚਨ ਸ਼ਕਤੀ ਬਹੁਤ ਚੰਗੀ ਹੁੰਦੀ ਹੈ, ਜਾਂ ਜਿਹੜੇ ਬੱਚੇ ਸਪੋਰਟਸ ਦੇ ਵਿੱਚ ਨੇ, ਜਿਮ ਕਰਦੇ ਹਨ, ਜਾਂ ਫਿਰ ਬਹੁਤ ਉਹਨਾਂ ਦਾ ਦਿਮਾਗ ਲੱਗਦਾ ਹੈ, ਪੜ੍ਹਾਈ ਕਰਦੇ ਹਨ ਤੇ ਉਹਨਾਂ ਦੀ ਪਾਚਨ ਸ਼ਕਤੀ ਵੀ ਚੰਗੀ ਹੈ, ਤਾਂ ਉਹਨਾਂ ਨੂੰ ਅਸੀਂ 2 ਚਮਚ ਤੱਕ ਵੀ ਇਸ ਦੀ ਮਾਤਰਾ ਦੇ ਸਕਦੇ ਹਾਂ। ਇਹ ਰੈਸਿਪੀ ਜਿਹੜੀਆਂ ਭੈਣਾਂ ਦੀ ਹੁਣੇ ਡਿਲੀਵਰੀ ਹੋਈ ਹੈ ਤੇ ਉਹਨਾਂ ਨੂੰ ਵੀ ਅਸੀਂ ਦੇ ਸਕਦੇ ਹਾਂ। ਜਿਹੜੀਆਂ ਮਾਵਾਂ ਦੁੱਧ ਪਿਲਾਉਂਦੀਆਂ ਹਨ ਉਹਨਾਂ ਲਈ ਵੀ ਬਹੁਤ ਤਾਕਤਵਰ ਰੈਸਿਪੀ ਹੈ। ਇਸ ਡਰਾਈ ਫਰੂਟ ਪਾਊਡਰ ਦੇ ਵਿੱਚ ਗੋਂਦ ਵੀ ਸੀ, ਇਸ ਕਰਕੇ ਜਿਵੇਂ ਹੀ ਅਸੀਂ ਇਸ ਨੂੰ ਗਰਮ ਘੀ ਦੇ ਵਿੱਚ ਪਾਇਆ ਤਾਂ ਇਹ ਕਾਫੀ ਫੁੱਲ ਗਿਆ, ਕਿਉਂਕਿ ਗੋਂਦ ਜਿਹੜੀ ਹੈ ਉਹਦੀ ਨੇਚਰ ਹੈ ਉਹ ਘੀ ਦੇ ਵਿੱਚ ਤਲੋ ਤਾਂ ਫੁੱਲ ਜਾਂਦੀ ਹੈ। ਹੁਣ ਜਿਨ੍ਹਾਂ ਨੇ ਇਹਨੂੰ ਸਟੋਰ ਕਰਨਾ ਹੈ ਤਾਂ ਉਹ ਜਿਵੇਂ ਅਸੀਂ ਛੋਲਿਆਂ ਦਾ ਪਾਊਡਰ ਕਿਹਾ ਸੀ ਕਿ ਭੁੰਨੇ ਹੋਏ ਛੋਲੇ ਪਾ ਸਕਦੇ ਹਾਂ ਤੇ ਨਾਲ ਇਹ ਸਾਰਾ ਸਮਾਨ ਪਾਉਣਾ ਹੈ। ਇਹਨੂੰ ਤੁਸੀਂ ਘੀ ਦੇ ਵਿੱਚ ਇਸ ਤਰ੍ਹਾਂ ਪੰਜੀਰੀ ਦੀ ਤਰ੍ਹਾਂ ਵੀ ਹਲਕਾ ਜਿਹਾ ਭੁੰਨ ਕੇ ਰੱਖ ਸਕਦੇ ਹੋ, ਕਿਉਂਕਿ ਜੇ ਬੱਚਿਆਂ ਨੂੰ ਹੋਸਟਲ 'ਚ ਦੇਣਾ ਹੈ ਜਾਂ ਜਿਨ੍ਹਾਂ ਕੋਲ ਬਿਲਕੁਲ ਸਮਾਂ ਨਹੀਂ ਹੈ ਤਾਂ ਉਹਨਾਂ ਕੋਲ ਇੰਨਾ ਵੀ ਸਹੂਲਤ ਨਹੀਂ ਹੁੰਦੀ ਕਿ ਉਹ ਪੈਨ ਦੇ ਵਿੱਚ ਇਸ ਤਰ੍ਹਾਂ ਰੋਜ਼ ਰੋਸਟ ਕਰਨ, ਤਾਂ ਆਪਾਂ ਇਕੱਠਾ ਵੀ ਇਸ ਨੂੰ ਪੰਜੀਰੀ ਦੀ ਤਰ੍ਹਾਂ ਬਣਾ ਕੇ ਡੱਬੇ ਦੇ ਵਿੱਚ ਰੱਖ ਸਕਦੇ ਹਾਂ ਤੇ ਫਿਰ ਇਹਨੂੰ ਗਰਮ ਦੁੱਧ ਦੇ ਵਿੱਚ 1 ਜਾਂ 2 ਚਮਚ ਮਿਲਾ ਕੇ ਲਿਆ ਜਾ ਸਕਦਾ ਹੈ। ਇਹ ਵੀ ਤਰੀਕਾ ਹੈ ਤੇ ਰੋਜ਼ ਤਾਜ਼ਾ ਬਣਾਉਣਾ ਹੈ ਤਾਂ ਇਹ ਤਰੀਕਾ ਤਾਂ ਅਸੀਂ ਬਣਾ ਹੀ ਰਹੇ ਹਾਂ, ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਮੈਂ ਇਹਦੇ ਵਿੱਚ ਕੁੱਲ ਸਮਾਨ ਜਿਹੜਾ ਹੈ ਉਹ 6 ਚਮਚ ਪਾਇਆ ਹੈ। 2 ਚਮਚ ਵੇਸਣ ਹੈ ਤੇ 4 ਚਮਚ ਡਰਾਈ ਫਰੂਟ ਪਾਊਡਰ ਸੀ ਗੋਂਦ ਵਾਲਾ, ਇਸ ਕਰਕੇ 3 ਚਮਚ ਮੈਂ ਇਹਦੇ ਵਿੱਚ ਘੀ ਪਾਇਆ। ਤਾਂ ਇਸ ਅੰਦਾਜ਼ੇ ਦੇ ਨਾਲ ਵੀ ਤੁਸੀਂ ਆਪਣਾ ਘੀ ਜਿਹੜਾ ਹੈ ਉਹਦੀ ਵਰਤੋਂ ਕਰ ਸਕਦੇ ਹੋ। ਘੀ ਜ਼ਿਆਦਾ ਜਾਂ ਘੱਟ ਪੈ ਜੇ ਕੋਈ ਨੁਕਸਾਨ ਨਹੀਂ ਹੈ, ਆਪਣੀ ਪਾਚਨ ਸ਼ਕਤੀ ਦੇ ਅਨੁਸਾਰ ਹੀ ਤੁਸੀਂ ਦੇਖਣਾ ਹੈ।
2 ਚਮਚ ਵੇਸਣ ਨੂੰ ਭੁੰਨਣ ਤੇ 2 ਤੋਂ 3 ਮਿੰਟ ਦਾ ਸਮਾਂ ਲੱਗਦਾ ਹੈ ਤੇ 2 ਤੋਂ 3 ਮਿੰਟ ਹੀ ਅਸੀਂ ਡਰਾਈ ਫਰੂਟ ਪਾ ਕੇ ਬਿਲਕੁਲ ਹੀ ਸਲੋ ਗੈਸ ਤੇ ਇਸ ਨੂੰ ਰੋਸਟ ਕਰਨਾ ਹੈ। ਤੇ ਜੇ ਤੁਸੀਂ ਭੁੰਨੇ ਛੋਲਿਆਂ ਦਾ ਪਾਊਡਰ ਅੱਧਾ ਕਿਲੋ ਪੂਰੇ ਪਾਊਡਰ ਦੇ ਵਿੱਚ ਮਿਕਸ ਕਰਦੇ ਹੋ ਤਾਂ ਕੁੱਲ 4 ਤੋਂ 5 ਮਿੰਟ ਤੁਸੀਂ ਸਿਮ ਗੈਸ ਤੇ ਇਸ ਨੂੰ ਘੀ ਦੇ ਵਿੱਚ ਰੋਸਟ ਕਰ ਸਕਦੇ ਹੋ। ਇਹ ਹੁਣ ਬਿਲਕੁਲ ਤਿਆਰ ਹੈ। ਇਹਦੇ ਵਿੱਚ ਮੈਂ 1.5 ਗਲਾਸ ਦੁੱਧ ਦਾ ਵੱਡਾ ਪਾ ਦਿਆਂਗੀ, ਜਿਹਦੇ ਨਾਲ 4 ਕੱਪ ਦੁੱਧ ਤਿਆਰ ਹੋ ਜਾਏਗਾ। ਹੁਣ ਅਸੀਂ ਇਸ ਨੂੰ ਪੂਰਾ ਵਧੀਆ ਹਿਲਾਉਣਾ ਹੈ ਤੇ ਚੰਗਾ ਉਬਾਲਾ ਦੇਣਾ ਹੈ। ਉਸ ਤੋਂ ਬਾਅਦ ਚਾਹੋ ਤਾਂ ਤੁਸੀਂ ਥੋੜਾ ਜਿਹਾ ਸਿਮ ਗੈਸ ਤੇ ਹੋਰ ਪਕਾ ਸਕਦੇ ਹੋ। ਇਹ ਉਨਾ ਗਾੜਾ ਹੁੰਦਾ ਜਾਏਗਾ ਜਿੰਨਾ ਗਾੜਾ ਤੁਸੀਂ ਰੱਖਣਾ ਚਾਹੁੰਦੇ ਹੋ। ਜੇ ਪਤਲਾ ਪਤਲਾ ਪੀਣਾ ਚਾਹੁੰਦੇ ਹੋ ਤਾਂ ਅਸੀਂ ਘੱਟ ਉਬਾਲਾਂਗੇ। ਇੱਥੇ ਜਿਹੜਾ ਦੁੱਧ ਲਿਆ ਹੈ ਇਹ ਵੀ ਮੈਂ ਬਿਨਾਂ ਮਲਾਈ ਦਾ ਲਿਆ ਹੈ, ਕਿਉਂਕਿ ਅਸੀਂ ਘੀ ਲੈ ਲਿਆ। ਘੀ ਜਿਹੜਾ ਹੈ ਉਹ ਦੁੱਧ ਦਾ ਸਾਰ ਹੁੰਦਾ ਹੈ। ਘਿਓ ਪਹਿਲਾਂ ਹੀ ਲੈ ਲਿਆ ਤਾਂ ਬਿਨਾਂ ਮਲਾਈ ਵਾਲਾ ਦੁੱਧ ਵੀ ਬਹੁਤ ਵਧੀਆ ਰਹਿੰਦਾ ਹੈ। ਤੇ ਘਿਓ ਦੀ ਤਾਕਤ ਦੀ ਤੁਲਨਾ ਅਸੀਂ ਕਿਸੇ ਵੀ ਹੋਰ ਚੀਜ਼ ਨਾਲ ਨਹੀਂ ਕਰ ਸਕਦੇ। ਇਹ ਵੀ ਇੱਕ ਤਰੀਕਾ ਹੈ ਘਿਓ ਨੂੰ ਪੀਣ ਦਾ, ਕਿਉਂਕਿ ਘਿਓ ਅਸੀਂ ਪਹਿਲਾਂ ਤਾਂ ਇਸੇ ਤਰ੍ਹਾਂ ਪੀ ਲੈਂਦੇ ਸੀ ਪਿਘਲਾ ਕੇ, ਉਹਦੇ ਵਿੱਚ ਸੁੰਡ ਜਾਂ ਕਾਲੀ ਮਿਰਚ ਪਾ ਕੇ। ਪਰ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਘਿਓ ਪੀਣਾ ਚਾਹੁੰਦੇ ਹਾਂ ਤਾਂ ਜਾਂ ਪਤਲੀ ਪਤਲੀ ਦਾਲ ਦੇ ਵਿੱਚ ਪੀਵਾਂਗੇ ਪਾ ਕੇ, ਖਿਚੜੀ 'ਚ ਪਾ ਕੇ ਪੀਵਾਂਗੇ, ਜਾਂ ਇਸ ਤਰ੍ਹਾਂ ਦੁੱਧ ਦੇ ਵਿੱਚ ਪਾ ਕੇ ਪੀਵਾਂਗੇ। ਇਸ ਤਰ੍ਹਾਂ ਜਦੋਂ ਅਸੀਂ ਘਿਓ ਪਤਲਾ ਪਤਲਾ ਲੈਂਦੇ ਹਾਂ ਤਾਂ ਇਹ ਪੂਰੇ ਸਰੀਰ ਨੂੰ ਨਰਮ ਕਰਦਾ ਹੈ, ਅੰਦਰੋਂ ਪੂਰੇ ਸਰੀਰ ਨੂੰ ਚਿਕਨਾਈ ਦਿੰਦਾ ਹੈ। ਜਿਹੜੀ ਡਰਾਈਨੈਸ ਆ ਜਾਂਦੀ ਹੈ ਸਰਦੀਆਂ ਦੇ ਵਿੱਚ ਖਾਸ ਕਰਕੇ ਆ ਜਾਂਦੀ ਹੈ ਡਰਾਈਨੈਸ, ਜਿਹੜੀ ਬੁਢਾਪੇ ਦੇ ਵਿੱਚ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ, ਜਿਹਦੇ ਕਰਕੇ ਸਰੀਰ 'ਚ ਦਰਦ ਹਨ, ਜਿਹਦੇ ਕਰਕੇ ਹੱਥ ਪੈਰ ਕੰਬਦੇ ਹਨ, ਆਵਾਜ਼ ਸਥਿਰ ਨਹੀਂ ਰਹਿੰਦੀ, ਇਹ ਸਾਰੀਆਂ ਚੀਜ਼ਾਂ ਤੇ ਬਹੁਤ ਚੰਗਾ ਕੰਮ ਕਰਦਾ ਹੈ। ਪੇਟ ਨੂੰ ਖੁੱਲ੍ਹ ਕੇ ਸਾਫ਼ ਕਰਨ ਦਾ ਕੰਮ ਕਰਦਾ ਹੈ। ਸਰੀਰ ਦੇ ਵਿੱਚ ਗੰਦਗੀ ਨੂੰ ਕਿਤੇ ਵੀ ਜੰਮਣ ਨਹੀਂ ਦਿੰਦਾ। ਇਸ ਕਰਕੇ ਘਿਓ ਦੀ ਸਹੀ ਤਰੀਕੇ ਨਾਲ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸਵੇਰੇ ਚਾਹ ਦੀ ਜਗ੍ਹਾ ਇਸ ਨੂੰ ਲੈਂਦੇ ਹੋ ਤਾਂ ਕਿੰਨਾ ਅੰਮ੍ਰਿਤ ਚੀਜ਼ ਹੈ। ਚਾਹ ਦੀ ਜਗ੍ਹਾ ਕੁਝ ਵੀ ਨਾਲ ਲੈਣ ਦੀ ਵੀ ਲੋੜ ਨਹੀਂ, ਕਿਉਂਕਿ ਖਾਣ ਨੂੰ ਵੀ ਵਿੱਚ ਹੈ ਤੇ ਪੀਣ ਨੂੰ ਵੀ ਵਿੱਚ ਹੈ। ਤੇ ਬਹੁਤ ਵਧੀਆ ਸਟਾਰਟ ਤੁਸੀਂ ਕਰ ਸਕਦੇ ਹੋ ਆਪਣਾ ਸਵੇਰ ਦਾ, ਕਿਉਂਕਿ ਇਹ ਰਸਾਇਣ ਹੈ ਇੱਕ ਤਰ੍ਹਾਂ ਦਾ ਇਹ ਜਿਹੜਾ ਦੁੱਧ ਹੈ। ਚਾਹ ਬਣਾਉਣ ਜਿੰਨਾ ਹੀ ਸਮਾਂ ਲੱਗਦਾ ਹੈ ਤੇ ਜੇ ਪਹਿਲਾਂ ਹੀ ਸਭ ਕੁਝ ਰੋਸਟ ਕਰਕੇ ਪੰਜੀਰੀ ਦੀ ਤਰ੍ਹਾਂ ਰੱਖ ਲਵਾਂਗੇ ਤਾਂ ਫਿਰ ਤਾਂ ਬਹੁਤ ਹੀ ਘੱਟ ਮਿਹਨਤ ਲੱਗਦੀ ਹੈ। ਦੂਸਰੀ ਗੱਲ ਹੈ, ਅੱਜ ਦੇ ਸਮੇਂ ਵਿੱਚ ਬਹੁਤ ਲੋਕ ਹਨ ਜਿਹੜੇ ਕਹਿੰਦੇ ਹਨ ਕਿ ਅਸੀਂ ਦੁੱਧ ਪੀਂਦੇ ਹੀ ਨਹੀਂ ਜਾਂ ਸਾਨੂੰ ਸ਼ੁੱਧ ਦੁੱਧ ਨਹੀਂ ਮਿਲਦਾ। ਤਾਂ ਤੁਸੀਂ ਦੁੱਧ ਦੀ ਜਗ੍ਹਾ ਇਸ ਦੇ ਵਿੱਚ ਉਬਲਦਾ ਹੋਇਆ ਗਰਮ ਪਾਣੀ ਪਾ ਕੇ ਵੀ ਇਸ ਰੈਸਿਪੀ ਨੂੰ ਤਿਆਰ ਕਰ ਸਕਦੇ ਹੋ। ਜਦੋਂ ਇਹ ਗਾੜੀ ਹੋ ਜਾਏਗੀ ਤਾਂ ਪਤਲੀ ਪਤਲੀ ਜਿਸ ਤਰ੍ਹਾਂ ਲੇਟੀ ਬਣ ਜਾਂਦੀ ਹੈ ਉਸ ਤਰੀਕੇ ਦੀ ਬਣ ਜਾਏਗੀ, ਤਾਂ ਉਹ ਵੀ ਬਹੁਤ ਫਾਇਦੇਮੰਦ ਹੈ। ਗੈਸ ਨੂੰ ਹੁਣ ਮੈਂ ਬੰਦ ਕਰ ਦਿੱਤਾ ਹੈ ਤੇ ਲੋੜ ਅਨੁਸਾਰ ਇਸ ਦੇ ਵਿੱਚ ਅਸੀਂ ਮਿੱਠਾ ਪਾਉਣਾ ਹੈ। ਮਿੱਠੇ ਲਈ ਮੈਂ ਇੱਥੇ ਗੁੜ ਦੀ ਵਰਤੋਂ ਕਰ ਰਹੀ ਹਾਂ। ਥੋੜਾ ਜਿਹਾ ਹੋਰ ਚੰਗੀ ਤਰ੍ਹਾਂ ਹਿਲਾ ਦਿਆਂਗੇ ਗੁੜ ਪਾ ਕੇ, ਤਾਂ ਕਿ ਗੁੜ ਗਰਮ ਦੁੱਧ ਦੇ ਵਿੱਚ ਮੈਲਟ ਹੋ ਜਾਏਗਾ। ਜਿਹੜੇ ਬਿਨਾਂ ਮਿੱਠੇ ਦੇ ਲੈਣਾ ਚਾਹੁੰਦੇ ਹਨ ਉਹ ਬਿਨਾਂ ਮਿੱਠੇ ਦੇ ਲੈ ਸਕਦੇ ਹਨ। ਸਵਾਦ ਦੇ ਵਿੱਚ ਕੋਈ ਕਮੀ ਨਹੀਂ ਹੈ। ਬਿਨਾਂ ਮਿੱਠੇ ਵੀ ਇਹ ਬਹੁਤ ਜ਼ਿਆਦਾ ਸਵਾਦਿਸ਼ਟ ਲੱਗਦਾ ਹੈ, ਬਹੁਤ ਤਾਕਤਵਰ ਹੈ। ਇਹਦੇ ਅੰਦਰ ਕਾਲੀ ਮਿਰਚ ਦਾ, ਇਲਾਇਚੀ ਦਾ, ਸੁੰਡ ਦਾ ਫਲੇਵਰ ਵੀ ਹੈ। ਇਹਨਾਂ ਚੀਜ਼ਾਂ ਕਰਕੇ ਇਹ ਦੁੱਧ ਜਿਹੜਾ ਹੈ ਬਿਲਕੁਲ ਵੀ ਪਚਣ 'ਚ ਤਕਲੀਫ ਨਹੀਂ ਦਿੰਦਾ। ਹਾਲਾਂਕਿ ਇਸ ਦੇ ਵਿੱਚ ਡਰਾਈ ਫਰੂਟ ਪਾਇਆ, ਕਿੰਨੀ ਲਿਮਿਟਡ ਮਾਤਰਾ ਦੇ ਵਿੱਚ ਪਾਇਆ। ਤੁਸੀਂ ਦੇਖੋ ਇੱਕ ਜਣੇ ਨੂੰ 1 ਚਮਚ ਹੀ ਆਏਗਾ। ਅੱਜ ਦੇ ਸਮੇਂ ਵਿੱਚ ਪੰਜੀਰੀਆਂ ਖਾਣਾ ਬਹੁਤ ਔਖਾ ਹੈ, ਪਿੰਨੀਆਂ ਖਾਣਾ ਸਾਨੂੰ ਪਚਦੀਆਂ ਹੀ ਨਹੀਂ। ਤਾਂ ਇਸ ਤਰ੍ਹਾਂ ਅਸੀਂ ਬਿਲਕੁਲ ਥੋੜਾ ਜਿਹਾ ਲੈ ਰਹੇ ਹਾਂ, ਥੋੜੀ ਮਾਤਰਾ ਦੇ ਵਿੱਚ ਲੈ ਰਹੇ ਹਾਂ। ਦੁੱਧ ਤੇ ਘਿਓ ਦਾ ਸੰਸਕਾਰ ਕਰਕੇ ਲੈ ਰਹੇ ਹਾਂ। ਜਦੋਂ ਦੁੱਧ ਤੇ ਘਿਓ ਉਹਦੇ ਅੰਦਰ ਪਾ ਦਿੱਤਾ ਤਾਂ ਉਸ ਤੋਂ ਬਾਅਦ ਪਚਣ ਦੇ ਵਿੱਚੋਂ ਬਿਲਕੁਲ ਵੀ ਦਿੱਕਤ ਨਹੀਂ ਕਰਦੇ, ਕਿਉਂਕਿ ਦੁੱਧ ਤੇ ਘਿਓ ਦੋਨੋਂ ਠੰਡੀ ਤਾਸੀਰ ਦੇ ਹਨ ਤਾਂ ਉਹਨਾਂ ਦੀ ਗਰਮੈਸ਼ ਕਾਫੀ ਘਟਾ ਦਿੰਦੇ ਹਨ। ਇਸ ਕਰਕੇ ਸੰਸਕਾਰ, ਜਿਸ ਨੂੰ ਅਸੀਂ ਕੁਕਿੰਗ ਕਹਿ ਸਕਦੇ ਹਾਂ ਤੇ ਪਾਕ ਵਿਧੀ ਕਹਿ ਸਕਦੇ ਹਾਂ, ਉਹਦੇ ਨਾਲ ਹਰ ਚੀਜ਼ ਦਾ ਜਿਹੜਾ ਹੈ ਉਹ ਗੁਣ ਬਦਲ ਜਾਂਦਾ ਹੈ ਤੇ ਬਹੁਤ ਹੀ ਸਰੀਰ ਤੇ ਉਹਦਾ ਅਸਰ ਸਾਨੂੰ ਅਲੱਗ ਦੇਖਣ ਨੂੰ ਮਿਲਦਾ ਹੈ ਜਦੋਂ ਅਸੀਂ ਚੀਜ਼ਾਂ ਨੂੰ ਸੰਸਕਾਰ ਕਰਕੇ ਸਹੀ ਤਰੀਕੇ ਨਾਲ ਵਰਤਦੇ ਹਾਂ। ਜਿਨ੍ਹਾਂ ਦੇ ਵਿੱਚ ਪ੍ਰੋਟੀਨ, ਕੈਲਸ਼ੀਅਮ, ਆਇਰਨ ਦੀ ਕਮੀ ਰਹਿੰਦੀ ਹੈ ਉਹ ਇਸ ਨੂੰ ਲੈ ਸਕਦੇ ਹਨ। PCOD ਤੇ ਥਾਇਰਾਇਡ ਦੇ ਪੇਸ਼ੈਂਟਸ ਲਈ ਵੀ ਇਹ ਬਹੁਤ ਹੀ ਚੰਗੀ ਚੀਜ਼ ਹੈ। ਜਿਹੜੇ ਜਿਮ ਕਰਦੇ ਹਨ ਉਹਨਾਂ ਦੇ ਲਈ ਵੀ ਬਹੁਤ ਚੰਗਾ ਮੀਲ ਹੈ। ਕਿਸੇ ਵੀ ਸਮੇਂ ਜਦੋਂ ਬਹੁਤ ਜ਼ਿਆਦਾ ਭੁੱਖ ਲੱਗੇ ਇਸ ਨੂੰ ਲਿਆ ਜਾ ਸਕਦਾ ਹੈ। ਛੋਟੇ ਤੋਂ ਛੋਟੇ ਬੱਚਿਆਂ ਨੂੰ ਵੀ ਅਸੀਂ ਇਸ ਨੂੰ ਦੇ ਸਕਦੇ ਹਾਂ। ਬਹੁਤੇ ਬੱਚੇ ਇਸ ਤਰ੍ਹਾਂ ਨਹੀਂ ਲੈਂਦੇ ਕਿ ਮੂੰਹ ਦੇ ਵਿੱਚ ਬੜਾ ਕੁਝ ਆ ਰਿਹਾ, ਤਾਂ ਤੁਸੀਂ ਇਸ ਨੂੰ ਛਾਣ ਕੇ ਉਹਨਾਂ ਨੂੰ ਦੇ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਸਾਰੇ ਗੁਣ ਆ ਗਏ ਹਨ। ਜੇ ਅਸੀਂ ਛਾਣ ਵੀ ਦੇਵਾਂਗੇ ਤਾਂ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਨਹੀਂ ਘਟੇਗਾ। ਹਾਂ, ਥੋੜਾ ਫਾਈਬਰ ਜ਼ਰੂਰ ਘਟ ਜਾਂਦਾ ਹੈ। ਇਸ ਕਰਕੇ ਜੇ ਬੱਚੇ ਇਸ ਤਰੀਕੇ ਨਹੀਂ ਪੀਂਦੇ ਤਾਂ ਅਸੀਂ ਉਹਨਾਂ ਨਾਲ ਜਿੱਦ ਨਹੀਂ ਕਰਨੀ, ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਨਹੀਂ ਕਰਨਾ। ਉਹਨਾਂ ਨੂੰ ਅਸੀਂ ਛਾਣ ਕੇ ਦੇ ਦਿਆਂਗੇ, ਕੋਈ ਫਰਕ ਨਹੀਂ ਪੈਂਦਾ। ਉਹ ਹੌਲੀ ਹੌਲੀ ਉਹਨਾਂ ਨੂੰ ਆਪਣੇ ਆਪ ਆਦਤ ਪੈ ਜਾਂਦੀ ਹੈ। ਇਸ ਨੂੰ ਤੁਸੀਂ ਆਪਣੀ ਇੱਛਾ ਅਨੁਸਾਰ ਇਹਦੀ ਮਾਤਰਾ ਲੈ ਸਕਦੇ ਹੋ। ਛੋਟਾ ਕੱਪ ਚਾਹ ਜਿੰਨਾ ਅਸੀਂ ਲੈਂਦੇ ਹਾਂ ਉਨੀ ਮਾਤਰਾ ਸਹੀ ਰਹਿੰਦੀ ਹੈ ਤੇ ਦਿਨ ਦੇ ਵਿੱਚ 1 ਜਾਂ 2 ਵਾਰ ਲਿਆ ਜਾ ਸਕਦਾ ਹੈ।
ਇਹ ਸੀ ਸਾਡੀ ਅੱਜ ਦੀ ਰੈਸਿਪੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਤੇ ਹਾਲੇ ਵਕਤ ਹੈ, ਅਸੀਂ ਇਸ ਰੈਸਿਪੀ ਨੂੰ ਬਣਾ ਸਕਦੇ ਹਾਂ। ਫਿਰ ਮੌਸਮ ਦੇ ਅਨੁਸਾਰ ਸਾਡੀਆਂ ਰੈਸਿਪੀਜ਼ ਵੀ ਬਦਲ ਜਾਣਗੀਆਂ। ਇਸ ਕਰਕੇ ਸੀਜ਼ਨ ਅਨੁਸਾਰ ਕਿਸ ਤਰ੍ਹਾਂ ਦਾ ਭੋਜਨ ਲੈਣਾ ਹੈ, ਇਸ ਲਈ ਚੈਨਲ ਨੂੰ ਜ਼ਰੂਰ ਦੇਖਦੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮੈਂ ਫਿਰ ਮਿਲਾਂਗੀ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।